हेलो जैन सिद्धि, गुड मॉर्निंग। मैं यकीन करती हाँ परमेश्वर की कृपा दे नाल तुसी बिल्कुल ठीक ठाक होवोंगे, राजी खुश होवोंगे और परमेश्वर के फजल दे विच होवोंगे, परमेश्वर के अनुग्रह के हेठ होवोंगे। हालेलुया। सो अज असी परमेश्वर जी के वचन के विचों जो सीखना आ, डू नॉट फाइंड फॉल्ट विद अदर्स, दूजियां ते दोष नहीं लाउणा। इस चीज़ के बारे में असी सीखांगे और इस चीज़ के बारे पवित्र बाइबल ने बहुत सिखाया है, बहुत सिखाया है। और जदों असी उन्हां चीज़ां के बारे में जिहड़ियां पवित्र बाइबल ने सिखाइया है असी उन्हां नूं पढ़ लईए, सुन लईए, पर जे असी उन्हां दे अनुसार ना चलीए फिर साडे लई बहुत हार्मफुल आ, फिर साडे लई बहुत नुकसानदेह हो जांदियां, क्योंकि फिर असी सज़ा दे हेठ आ जांदे आ। सो आपां कोशिश करनी अज दे मुबारक दे दिन, मुबारक दिन दे विच जिहड़ा परमेश्वर ने आपां नूं मुबारक दिन दित्ता आ, किन्ना सोहणा दिन आ, सर्जरी सवेर आ, परमेश्वर ने एक नवां दिन साडियां जिंदगियां दे विच बख्शिया कि अज दे दिन आपां उस सजा तो बाहर हो जाइए, एक ओ लाइफ स्टाइल जिहड़ा बाइबल सानूं जीना सिखाउंदा आ, पवित्र वचन सानूं जीना सिखाउंदा आ, असीं उस लाइफ स्टाइल नूं फॉलो करिए, उस तरीके दे नाल असीं जीना शुरू करिए। सच्ची जदों आपां उस जीवन दे तरीके नूं फॉलो करना शुरू करदे आं, उहदे अनुसार जीना शुरू करदे आं, तुसीं देखिओ किन्ना सुख होण लग जाणा, तुहानूं किन्ना चैन मिलन लग जाणा, तुहाडे मन नूं तुहाडी भटकणा जिहड़ी आ उह खतम हो जाणी आ। ते अज आपां पवित्र बाइबल दे विचों उसे सुख चैन शांति दे बारे विच सिखणा आ जिहड़ी वचन दे अनुसार साडे जीवन दे विच आउंदी आ। कई वारी परमेश्वर ने सानूं शांति दित्ती हुंदी आ पर असी साडे ही कम्मां दा करके, साडे ख्यालां दा करके, साडे सोचां दा करके, साडे ही जीवन दा जिहड़ा तरीका आ उहदे करके असी उस शांति नूं, उस सुख नूं भंग कर लैंदे आ, खराब कर लैंदे आ। पर पवित्र बाइबल नूं अगर असी फॉलो करिए, अगर असी उहदा लाइफ स्टाइल फॉलो करिए, सच्ची अगर आपां उहदा जीवन जिहड़ा जीवन है उहदा जीण दा तरीका जिहड़ा अपना लईए, तुसीं देखिओ बहुत सौखी हो जाणी आ जिंदगी, बहुत ज्यादा सौखी हो जानी है, तुसी बहुत हद तक सगो सारियां ही परेशानियां मुक जानियां है। हालेलुया। सो आपां पवित्र बाइबल दे विचों देख लिए रोमियां दी किताब उहदा 3 नंबर अध्याय, ते आपां इहदे च देख लैंदे आ, क्योंकि सभना ने पाप कीता अते परमेश्वर दे प्रताप तों रह गए हन, सो उहदी कृपा नाल उस निस्तारे दे कारण जो मसीह यीशु तों हुंदा है उह मुक्त धर्मी गिणे जांदे हन, जिन्हों परमेश्वर ने उदे लहू उत्ते नेचा करन नाल प्रश्चित ठहराया तां जो परमेश्वर अपने धर्म नूं प्रगट करे, इस लई जो उन्हें अपनी खिमा नाल पिछले समय दे कीते हुए पापां तों अखियां फेर लईआं। हालेलुया। इह इन्नी वंडरफुल वर्ड्स आ, इन्ना वंडरफुल परमेश्वर दा वचन आ, इह प्रभु दी वडियाई होए, प्रभु दा हरेक वचन ही जिहड़ा आ उह अमेजिंग आ, उह बहुत अद्भुत आ, बहुत खास आ, स्पैशल आ। पर इहदे विचों असीं एक चीज़ देखदे, कहिंदा सभना ने पाप कीता ते उहदी कृपा तों रह गए, परमेश्वर दी कृपा तों रह गए, ते असीं प्रभु येसु मसीह दे जिहड़ा बलिदान आ उहदे वसीले दे नाल, उहदे लहू दे वसीले नाल, उहदे निस्तारे दा करके असीं धर्मी गिणे जांदे आ। साडियां चंगियाईआं दा करके असीं धर्मी नहीं गिणे जांदे, साडियां गुणां दा करके असीं धर्मी नहीं गिणे जांदे, पर असीं प्रभु येसु मसीह दे बलिदान दा करके, उहदे प्रेम दा करके, उहदी धार्मिकता दा करके असीं धर्मी गिणे जांदे आ। उहने साडे नाल प्यार कीता आ, परमेश्वर ने सानूं धर्मी बनाउण दे लई, परमेश्वर ने प्रेम दे विच अपने बेटे नूं, अपने इकलौते पुत्तर नूं साडे लई बलिदान कर दित्ता। हालेलुया। कदी कदी साडे जीवन दे विच की हुंदा आ, असीं अपने गुआंढ दे विच रहण वालियां नूं, अपने रिश्तेदारां दे विच, अपने फ्रेंड सर्कल दे विच, ਇੱਥੋਂ ਤੱਕ ਜਿਨ੍ਹਾਂ ਨੂੰ ਅਸੀਂ ਦੁਨੀਆਂ ਦੇ ਸਾਹਮਣੇ ਇੱਦਾਂ ਪੇਸ਼ ਕਰਦੇ ਹਾਂ ਕਿ ਅਸੀਂ ਉਹਨਾਂ ਨਾਲ ਬਹੁਤ ਪਿਆਰ ਕਰਦੇ ਹਾਂ, ਅਸੀਂ ਉਹਨਾਂ ਦੀਆਂ ਕਮੀਆਂ ਲੱਭਦੇ ਰਹਿੰਦੇ ਹਾਂ, ਅਸੀਂ ਉਹਨਾਂ ਦੀਆਂ ਕਮੀਆਂ ਦਾ ਜ਼ਿਕਰ ਕਰਦੇ ਰਹਿੰਦੇ, ਹਰੇਕ ਦੇ ਕੋਲੇ ਉਹਦਾ ਸੁਭਾਅ ਨਹੀਂ ਚੰਗਾ, ਇਹਨੂੰ ਬੋਲਣਾ ਨਹੀਂ ਆਉਂਦਾ, ਇਹਨੂੰ ਅਕਲ ਹੈ ਨਹੀਂ, ਇਹਦਾ ਦਿਮਾਗ ਘੱਟ ਕੰਮ ਕਰਦਾ ਆ, ਇਹਨੂੰ ਕਿਸੇ ਨਾਲ ਮਿਲਣ ਵਰਤਣ ਕਰਨ ਦਾ ਪਤਾ ਨਹੀਂ ਆ, ਕਿਸੇ ਵੀ ਤਰੀਕੇ ਦੇ ਨਾਲ ਉਹਦੇ ਉੱਤੇ ਦੋਸ਼ ਲਾਉਣਾ ਤੇ ਉਹਨੂੰ ਸਾਬਤ ਕਰਨਾ ਕਿ ਇਹ ਮੇਰੇ ਤੋਂ ਲੋਅ ਆ, ਇਹ ਮੇਰੇ ਤੋਂ ਪਿੱਛੇ ਆ, ਮੇਰੇ ਤੋਂ ਘੱਟ ਆ, ਮੈਂ ਖਾਸ ਆ, ਮੈਂ ਸੁਪੀਰੀਅਰ ਆ, ਮੈਂ ਸਪੈਸ਼ਲ ਆ, ਮੈਨੂੰ ਬਹੁਤ ਅਕਲ ਆ,
ਜਦੋਂ ਅਸੀਂ ਇਸ ਤਰੀਕੇ ਦੇ ਨਾਲ ਆਪਣੇ ਆਪ ਨੂੰ ਆਪੇ ਹੀ ਆਪਣੀ ਨਜ਼ਰ ਦੇ ਵਿੱਚ ਆਪਣੇ ਆਪ ਨੂੰ ਉੱਚਾ ਕਰਦੇ, ਆਪਣੇ ਮੂੰਹ ਤੋਂ ਆਪ ਮੀਆਂ ਮਿੱਠੂ ਬਣਦੇ ਹਾਂ, ਬਈ ਜਿੱਦਾਂ ਕਈਆਂ ਨੂੰ ਬਹੁਤ ਆਦਤ ਹੁੰਦੀ ਆ, ਮੈਂ ਆਹ ਕੀਤਾ, ਮੈਂ ਉਹ ਕੀਤਾ, ਮੈਂ ਇੱਦਾਂ ਕੀਤਾ, ਮੈਂ ਫਲਾਨੇ ਨੂੰ ਇੱਦਾਂ ਸਮਝਾਇਆ, ਤੂੰ ਇੱਦਾਂ ਕਰ, ਜੇ ਮੈਂ ਨਾ ਉੱਥੇ ਹੁੰਦਾ ਉਹਨਾਂ ਨੇ ਤਾਂ ਕਮਲ ਕੁੱਟ ਲੈਣਾ ਸੀਗਾ। ਬਹੁਤ ਭੈਣਾਂ ਨੂੰ ਇੱਦਾਂ ਬਹੁਤ ਆਦਤ ਹੁੰਦੀ ਹੈ, ਮੈਂ ਉਹਨੂੰ ਸਲਾਹ ਦਿੱਤੀ ਤੂੰ ਇੱਦਾਂ ਕਰ, ਮੈਂ ਉਹਨੂੰ ਸਲਾਹ ਦਿੱਤੀ ਤੂੰ ਆਪਣੇ ਆਪਣੇ ਫਲਾਨੇ ਨੂੰ ਇੰਨੇ ਕੱਪੜੇ ਲਾ ਦੇ, ਤੂੰ ਇੱਦਾਂ ਕਰ ਲਾ, ਉਹਨੂੰ ਇੰਨਾ ਸ਼ਗਨ ਦੇ ਦੇ, ਮੈਂ ਉਹਨੂੰ ਇੱਦਾਂ, ਬਹੁਤ ਸਾਰੀਆਂ ਚੀਜ਼ਾਂ। ਤਾਂ ਉਹ ਇੱਦਾਂ ਆਪਣੇ ਆਪ ਨੂੰ ਐਡਰੈਸ ਕਰਦੇ, ਇੱਦਾਂ ਆਪਣੇ ਆਪ ਦੇ ਬਾਰੇ ਵਿੱਚ ਦੱਸਦੇ ਆ, ਬਈ ਜੇ ਅਸੀਂ ਨਾ ਅਕਲ ਦਿੰਦੇ ਤਾਂ ਫਿਰ ਉੱਥੇ ਅਕਲ ਹੈਨੀ ਸੀਗੀ ਜਿੱਥੇ ਅਸੀਂ ਗਏ ਸੀ। ਅਸੀਂ ਆਪਣੀ ਅਕਲ ਜਿਹੜੀ 5 ਕਿਲੋ ਆ ਸਾਡੇ ਕੋਲ, ਉਹਦੇ 'ਚੋਂ ਅਸੀਂ 100 ਗ੍ਰਾਮ ਉਹਨੂੰ ਦੇ ਦਿੱਤੀ। ਕਈ ਕਈ ਵਾਰੀ ਇੱਦਾਂ ਹੀ ਕੁਛ ਲੋਕ ਆਪਣੀ ਅਕਲ ਦੀ ਬਹੁਤ ਸੇਲ ਲਗਾਉਂਦੇ ਆ, ਬਹੁਤ ਨੁਮਾਇਸ਼ ਲਗਾਉਂਦੇ ਆਪਣੀ ਅਕਲ ਦੀ। ਤਾਂ ਇਹ ਜਿਹੜਾ ਵਚਨ ਅਸੀਂ ਹੁਣੇ ਪੜ੍ਹਿਆ ਸੀਗਾ ਬੁੱਕ ਆਫ ਰੋਮਨਸ ਦੇ ਵਿੱਚੋਂ, ਇਹ ਵਚਨ ਉਹਨਾਂ ਅਕਲ ਲਤੀਫਾਂ ਦੇ ਬਾਰੇ ਦੇ ਵਿੱਚ ਹੀ ਆ ਜਿਹੜੇ ਆਪਣੀ ਅਕਲ ਦੀ ਨੁਮਾਇਸ਼ ਲਗਾਉਂਦੇ ਆ, ਜਿਹੜੀ ਜਿਹੜੇ ਆਪਣੀ ਆਪੇ ਹੀ ਸਿਫਤ ਕਰਦੇ ਰਹਿੰਦੇ ਆ। ਹਾਲਾਂਕਿ ਜਿਹੜੀ ਸੈਲਫ ਪ੍ਰੇਜ਼ ਆ ਉਹ ਪਰਮੇਸ਼ਵਰ ਨੂੰ ਪਸੰਦ ਨਹੀਂ ਆ ਕਿ ਕੋਈ ਆਪਣੀ ਸਿਫਤ ਆਪੇ ਕਰੇ। ਸੈਲਫ ਪ੍ਰੇਜ਼ ਤਾਂ ਸ਼ਾਇਦ ਆਪਣੇ ਹੀ ਸਾਹਮਣੇ ਕੋਈ ਮਨੁੱਖ ਆਣ ਕੇ ਕਰੇ ਤਾਂ ਆਪਾਂ ਨੂੰ ਵੀ ਨਹੀਂ ਚੰਗੀ ਲੱਗਦੀ, ਕਿ ਕਹਿਣਾ ਆਪਣੀ ਸਿਫਤ ਆਪੇ ਹੀ ਕਰੀ ਜਾਂਦਾ ਆ। ਤਾਂ ਬਚਨ ਸਾਨੂੰ ਇੱਦਾਂ ਕਹਿੰਦਾ, ਕਹਿੰਦਾ ਸਾਰਿਆਂ ਨੇ ਪਾਪ ਕੀਤਾ ਆ ਤੇ ਉਹਦੀ ਕਿਰਪਾ ਤੋਂ ਵਾਂਝੇ ਰਹਿ ਗਏ ਆ, ਉਹਦੀ ਕਿਰਪਾ ਤੋਂ ਅਸੀਂ ਬਾਹਰ ਹੋ ਗਏ ਪਾਪ ਦਾ ਕਰਕੇ। ਪਰ ਪਰਮੇਸ਼ਵਰ ਨੇ ਕਿਰਪਾ ਕੀਤੀ ਆ ਸਾਡੇ ਉੱਤੇ ਆਪਣੇ ਲਹੂ ਦੇ ਵਸੀਲੇ ਦੇ ਨਾਲ। ਪ੍ਰਭੂ ਯੇਸੂ ਮਸੀਹ ਜੀ ਨੇ ਸਾਨੂੰ ਧਰਮੀ ਠਹਿਰਾ ਦਿੱਤਾ ਬਲੀਦਾਨ ਦੇ ਵਸੀਲੇ ਦੇ ਨਾਲ, ਹਾਲੇਲੂਇਆ। ਉਹਦੀ ਕਿਰਪਾ ਦਾ ਕਰਕੇ ਅਸੀਂ ਧਰਮੀ ਗਿਣੇ ਜਾਂਦੇ, ਉਹਦੇ ਪ੍ਰੇਮ ਦਾ ਕਰਕੇ ਅਸੀਂ ਧਰਮੀ ਗਿਣੇ ਜਾਂਦੇ ਹਾਂ। ਤਾਂ ਜਦੋਂ ਅਸੀਂ ਕਿਸੇ ਦੇ ਬਾਰੇ ਵਿੱਚ ਇਹ ਸੋਚਦੇ ਹਾਂ, ਕਿਸੇ ਨੂੰ ਗਲਤ ਠਹਿਰਾਉਣ ਦੀ ਕੋਸ਼ਿਸ਼ ਕਰਦੇ ਹਾਂ, ਉਦੋਂ ਸਾਨੂੰ ਜ਼ਰੂਰਤ ਆ ਅਸੀਂ ਆਪਣੇ ਜੀਵਨ ਦੇ ਵਿੱਚ ਝਾਤੀ ਮਾਰੀਏ, ਅਸੀਂ ਕਿੰਨੇ ਕੁ ਪਾਣੀ 'ਚ ਹਾਂ। ਜਦੋਂ ਕੋਈ ਜਣਾ ਗਲਤੀ ਕਰੇ, ਅਗਰ ਅਸੀਂ ਉਸੇ ਵੇਲੇ ਉਹਦੀ ਗਲਤੀ ਨੂੰ ਐਕਸਪੋਜ਼ ਨਾ ਕਰੀਏ, ਉਸੇ ਵੇਲੇ ਅਸੀਂ ਉਹਦੀ ਗਲਤੀ ਨੂੰ ਨਾ ਚਿਤਾਰੀਏ, ਝੱਟ ਦੇਣੀ ਉਹਨੂੰ ਦੋਸ਼ੀ ਨਾ ਠਹਿਰਾ ਦਈਏ, ਝੱਟ ਦੇਣੀ ਉਹਨੂੰ ਜੱਜ ਨਾ ਕਰਕੇ, ਉਹਦੀ ਜਗ੍ਹਾ 'ਤੇ ਆਪਣੇ ਕਰੈਕਟਰ ਨੂੰ ਰੱਖ ਕੇ ਦੇਖੀਏ, ਆਪਣੇ ਆਪ ਨੂੰ ਲੈ ਕੇ ਜਾਈਏ ਕਿ ਜੇ ਮੈਂ ਇਹਦੀ ਥਾਂ 'ਤੇ ਹੁੰਦਾ ਮੇਰਾ ਰਿਐਕਸ਼ਨ ਕੀ ਹੁੰਦਾ। ਅਗਰ ਮੈਂ ਇਸ ਉਮਰ ਦੇ ਵਿੱਚ ਹੁੰਦਾ, ਜਾਂ ਜਦੋਂ ਮੈਂ ਇਸ ਉਮਰ ਦੇ ਵਿੱਚ ਸੀ ਮੈਂ ਕੀ ਕਰਦਾ ਸੀ, ਜਾਂ ਮੈਂ ਇਸ ਉਮਰ ਦੇ ਵਿੱਚ ਜਾ ਕੇ ਕੀ ਕਰਾਂਗਾ, ਕੀ ਕਰੂੰਗਾ, ਜੇ ਮੇਰੇ ਕੋਲੋਂ ਇੱਦਾਂ ਹੋ ਜਾਂਦਾ ਤਾਂ ਮੇਰਾ ਰਿਐਕਸ਼ਨ ਕੀ ਹੁੰਦਾ, ਮੇਰਾ ਹਾਵ ਭਾਵ ਕੀ ਹੁੰਦਾ। ਫਿਰ ਅਸੀਂ ਬੈਟਰ ਅੰਡਰਸਟੈਂਡ ਕਰ ਸਕਦੇ, ਫਿਰ ਅਸੀਂ ਜ਼ਿਆਦਾ ਸਹੀ ਤਰੀਕੇ ਨਾਲ ਸਮਝ ਸਕਦੇ ਹਾਂ ਜਿਹਦੇ ਕੋਲੋਂ ਗਲਤੀ ਹੋਈ ਆ, ਕਿ ਉਹਦਾ ਹਾਲਾਤ ਅਤੇ ਉਹਦੀ ਹਾਲਤ ਦੋਨੋਂ ਚੀਜ਼ਾਂ ਨੂੰ ਅਸੀਂ ਬਿਹਤਰ ਤਰੀਕੇ ਨਾਲ ਫਿਰ ਸਮਝ ਸਕਦੇ ਹਾਂ। ਫਿਰ ਤੁਹਾਨੂੰ ਗੁੱਸਾ ਵੀ ਘੱਟ ਆਉਣਾ ਆ, ਹੋ ਸਕਦਾ ਫਿਰ ਤੁਸੀਂ ਉਹਨੂੰ ਦੋਸ਼ ਵੀ ਨਾ ਲਾਓ, ਐਕਸਕਿਊਜ਼ ਮੀ। ਤਾਂ ਆਲਵੇਜ਼ ਸਾਨੂੰ ਕਿਸੇ ਨੂੰ ਦੋਸ਼ੀ ਠਹਿਰਾਉਣ ਤੋਂ ਪਹਿਲਾਂ ਅਸੀਂ ਆਪਣੇ ਆਪ ਨੂੰ ਉਸ ਹਾਲਾਤ ਵਿੱਚ ਲੈ ਕੇ ਜਾਣਾ ਆ, 1 ਮਿੰਟ ਦੇ ਲਈ, 2 ਮਿੰਟ ਦੇ ਲਈ, ਸਮਝਣ ਦੇ ਲਈ। ਫਰਜ ਰੱਖ ਲਓ ਬਈ, ਸਧਾਰਨ ਗੱਲ ਦੀ ਮੈਂ ਐਗਜ਼ਾਮਪਲ ਦਿੰਦੀ, ਕਈ ਵਾਰੀ ਜਿਹੜੀ ਫਰਜ ਰੱਖ ਲਓ ਮੈਂ ਮਦਰ ਹਾਂ, ਰਾਈਟ, ਫਰਜ ਕੀ ਰੱਖ ਲਓ ਮੈਂ ਹੈ ਇੱਕ ਮਾਂ, ਮੈਂ 3 ਬੱਚਿਆਂ ਦੀ ਮਾਂ ਹਾਂ। ਤਾਂ ਮੇਰੇ ਕੋਲੋਂ ਕੋਈ ਕੱਪ ਟੁੱਟ ਗਿਆ, ਕੋਈ ਪਲੇਟ ਟੁੱਟ ਗਈ, ਕੋਈ ਚੀਜ਼ ਡੁੱਲ ਗਈ, ਤਾਂ ਉਹਨੂੰ ਮੈਂ ਇੱਕ ਸਧਾਰਨ ਗੱਲ ਗਿਣਨਾ ਕਿ ਹੋ ਗਿਆ, ਮੇਰੇ ਹੱਥਾਂ 'ਚੋਂ ਤਿਲਕ ਗਿਆ, ਅਚਾਨਕ ਹੋ ਗਿਆ, ਗਰਮ ਸੀ ਤਾਂ ਹੋ ਗਿਆ, ਠੰਡਾ ਸੀ ਤਾਂ ਹੋ ਗਿਆ, ਕੁਛ ਵਿੱਚ ਵੱਜ ਗਿਆ ਤਾਂ ਹੋ ਗਿਆ, ਮਤਲਬ ਕੁਛ ਵੀ ਐਕਸਕਿਊਜ਼ ਬਣਾ ਲੈਣਾ। ਪਰ ਉਹੀ ਚੀਜ਼, ਉਹੀ ਨੁਕਸਾਨ ਮੇਰੇ ਕੰਮ ਵਾਲੇ ਕੋਲੋਂ ਹੋ ਜਾਵੇ, ਉਹ ਨੁਕਸਾਨ ਮੇਰੇ ਬੱਚੇ ਕੋਲੋਂ ਹੋ ਜਾਵੇ, ਤੇ ਮੇਰਾ ਰਿਐਕਸ਼ਨ ਟੋਟਲੀ ਡਿਫਰੈਂਟ, ਤੈਨੂੰ ਦੇਖਦਾ ਨਹੀਂ, ਤੇਰੀ ਅਕਲ ਨਹੀਂ ਕੰਮ ਕਰਦੀ, ਤੇਰਾ ਦਿਮਾਗ ਕਿੱਥੇ ਆ, ਤੂੰ ਗਵਾਚਾ ਰਹਿੰਦਾ ਆ, ਤੇਰਾ ਧਿਆਨ ਕਿੱਥੇ ਆ, ਤੇਰਾ ਸਦਾ ਦਾ ਕੰਮ ਆ, ਤੈਨੂੰ ਨਹੀਂ ਪਤਾ ਇਹ ਕਿੰਨੀ ਮਹਿੰਗੀ ਚੀਜ਼ ਸੀਗੀ, ਹੁਣ ਕਿੱਦਾਂ ਹੋਊ। ਜਦੋਂ ਮੇਰੇ ਕੋਲੋਂ ਹੋਇਆ, ਇਹ ਸਾਰੇ ਡਾਇਲੋਗਸ 'ਚੋਂ ਇੱਕ ਵੀ ਡਾਇਲੋਗ ਮੇਰੇ ਲਈ ਨਹੀਂ ਸੀ,
एक भी थॉट, ये डायलॉग्स थॉट बन के भी मेरे अंदर नहीं आए, मेरे ये शब्द विचार बन के भी मेरे अंदर नहीं आए कि मेरा ध्यान कित्थे सी, मेरी निगाह कित्थे सी, मैनू दिखिया क्यों नहीं, मेरी मत ते क्यों पड़दा पिया सी। पर ओ ही काम दूजे कोलों हो गया, ता तू डंगर आ, तू डफर आ, तू बेवकूफ आ, तू मूर्ख आ, तेनू दिखदा नहीं, तेनू समझ नहीं आउंदी, तेरे तो हो ही नहीं सकदा, तू कदी कर ही नहीं सकदा, तू अन्ना आ, तू पागल आ। ता ये सारे सारियां चीजां उसे वेले ओदी झोली च असी पा दिंदे आ। इसे लई पवित्र वचन दे विच लिखिया आ किन्ना तू अपने भरा दी अख चो कख कढ़न तो पहला अपनी अख दे सतीर नू कढ़। तू अपने भरा दी अख दे विच तेनू कख भी पिया नजर आउंदा आ, तेनू ओदी अख च बाल पिया होया भी नजर आउंदा आ, पर तेनू अपनी अख च पूरा रुख ही फसिया आ, पूरा सतीर फसिया होया आ, तां तेनू ओ नजर नहीं आउंदा। कहिंदा ओनू करैक्ट करन तो पहला तू अपनी करैक्शन कर, ओनू ठीक करन तो पहला अपना सुधार कर। जदों असी दूजे दी अख दा कख कढ़ांगे, अगर असी उस तो पहला अपनी अख दा सतीर कढ़ लईए, अपनी अख च फसिया होया रुख कढ़ लईए, अपनी अख दे विच ओ चीज जिहड़ी सानू साडी गलती नजर नहीं आउण दिंदी असी ओनू कढ़ लईए, फिर अगर सानू ए समझ आ जाए ना मेरे अंदर किन्नियां गलतियां आ, मैं भी तो इदां ही करदा सी, मेरे कोलों भी इदां हो जांदा सी, मेरे कोलों भी इदां हो सकदा सीगा, तां फिर तुसी देखियो थानू सारियां चीजां नॉर्मल लगन लग जानियां, थोड़ा गुस्से ते कंट्रोल हो जाना, तुसी उन्हां चीजां नू नॉर्मल वे दे नाल डील कर सकदे आ, तुसी हाइपर होना जिहड़ा तुहाडा आ, तुहाडा हाइपर होना कंट्रोल हो जाना, थोड़ा ब्लड प्रेशर भी कंट्रोल दे विच आ जाना है, तो तुसी ज्यादा चांस है कि तुसी पीसफुल रह सको और ज्यादा चांस है कि तुसी खुश रह सको। और मैनू इदां लगदा आ जिदा जेड़े सुन रहे आ उन्हां दे जीवन दे विच इस चीज की बहुत जरूरत आ कि ओ अपने आप नू समझण की कोशिश करन और अपने वांग दूजे नू समझण की कोशिश करन। देखो पवित्र बाइबल जड़ा है वह मैनू इदां लगता हुंदा जिदा हर वचन इको चीज़ दे बारे विच गल करदा आ, ते हर एक ही वचन सारियां चीज़ां दे बारे विच गल करदा आ। जदों असीं इहनू पढ़दे आ वचन नू ते उह पता नहीं किधरों किधरों किदां किदां साडे नाल गल करदा, हर गल ते एक ही वचन सैट हो जांदा, ते हरेक वचन जड़ा इको ही वचन आ ਉਹ ਸਾਰੀਆਂ ਗੱਲਾਂ ਦੇ ਲਈ ਢੁੱਕ ਜਾਂਦਾ। ਸੱਚੀ ਪਰਮੇਸ਼ਵਰ ਦਾ ਵਚਨ ਜਿਹੜਾ ਆ ਉਹ ਕਿੰਨਾ ਗਹਿਰਾ ਆ, ਉਹ ਕਿੰਨਾ ਵਿਸ਼ਾਲ ਆ, ਅਰ ਸੱਚੀ ਉਹਦਾ ਕੋਈ ਅੰਤ ਨਹੀਂ ਆ। ਉਹਦਾ ਵਿਸਥਾਰ ਕਰਨਾ ਜਾਂ ਉਹਦੇ ਵਿਸਥਾਰ ਨੂੰ ਸਮਝਣਾ ਇੰਨਾ ਸੌਖਾ ਨਹੀਂ ਆ। ਵਚਨ ਦੇ ਵਿੱਚ ਲਿਖਿਆ ਆਪਣੇ ਗਵਾਂਢੀ ਨੂੰ ਆਪਣੇ ਜਿਹਾ ਪਿਆਰ ਕਰ। ਤੁਹਾਡਾ ਗਵਾਂਢੀ ਕੌਣ ਆ? ਜਿਹੜਾ ਤੁਹਾਡੀ ਕੰਧ ਤੋਂ ਦੂਜੇ ਪਾਸੇ ਰਹਿੰਦਾ? ਇਹ ਤਾਂ ਬਹੁਤ ਸਧਾਰਨ ਡੈਫੀਨੇਸ਼ਨ ਆ ਕਿ ਜਿਹੜਾ ਸਾਡੀ ਕੰਧ ਤੋਂ ਦੂਜੇ ਪਾਸੇ ਰਹਿੰਦਾ ਉਹ ਸਾਡਾ ਗਵਾਂਢੀ ਆ। ਐਵਰੀ ਪਰਸਨ ਨੈਕਸਟ ਟੂ ਯੂ, ਹਰ ਉਹ ਵਿਅਕਤੀ ਜਿਹੜਾ ਤੁਹਾਡੇ ਤੋਂ ਬਾਅਦ ਤੁਹਾਨੂੰ ਨਜ਼ਰ ਆ ਰਿਹਾ ਆ ਉਹ ਤੁਹਾਡਾ ਗਵਾਂਢੀ ਆ। ਤੁਹਾਡਾ ਬੱਚਾ ਅਗਰ ਉਹ ਤੁਹਾਡੇ ਨੈਕਸਟ ਖਲੋਤਾ ਹੈ ਉਹ ਤੁਹਾਡਾ ਗਵਾਂਢੀ ਆ। ਬੱਸ ਵਿੱਚ ਜਿਹੜਾ ਤੁਹਾਡੇ ਨਾਲ ਬੈਠਾ ਉਹ ਤੁਹਾਡਾ ਗਵਾਂਢੀ ਆ। ਜੋਬ ਤੇ ਜਿਹੜਾ ਤੁਹਾਡੇ ਨਾਲ ਕੰਮ ਕਰ ਰਿਹਾ ਉਹ ਤੁਹਾਡਾ ਗੁਆਂਢੀ ਆ। ਰਸਤੇ ਦੇ ਵਿੱਚ ਜਿਹੜਾ ਤੁਹਾਡੇ ਨਾਲ ਸਫ਼ਰ ਕਰ ਰਿਹਾ ਉਹ ਤੁਹਾਡਾ ਗੁਆਂਢੀ ਆ। ਜਹਾਜ਼ ਵਿੱਚ ਤੁਹਾਡਾ ਗੁਆਂਢੀ ਕੋਈ ਹੋਰ ਆ, ਸਕੂਲ ਵਿੱਚ ਤੁਹਾਡਾ ਗੁਆਂਢੀ ਕੋਈ ਹੋਰ ਆ, ਕੰਮ ਤੇ ਤੁਹਾਡਾ ਗੁਆਂਢੀ ਕੋਈ ਹੋਰ ਆ, ਚਰਚ ਵਿੱਚ ਤੁਹਾਡਾ ਗੁਆਂਢੀ ਕੋਈ ਹੋਰ ਆ, ਰਿਸ਼ਤੇਦਾਰੀ ਵਿੱਚ ਜਦੋਂ ਤੁਸੀਂ ਵਿਆਹ ਸ਼ਾਦੀ ਵਿੱਚ ਜਾਂਦੇ ਉੱਥੇ ਤੁਹਾਡੇ ਗੁਆਂਢੀ ਕੋਈ ਹੋਰ ਆ। ਤਾਂ ਵਚਨ ਵਿੱਚ ਲਿਖਿਆ ਆਪਣੇ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰ। ਜਿੱਥੇ ਵੀ ਕੋਈ ਬੰਦਾ ਤੇਰਾ ਗੁਆਂਢੀ ਆ, ਜਿੱਥੇ ਵੀ ਤੇਰੇ ਤੋਂ ਬਾਅਦ ਚ ਤੈਨੂੰ ਦੂਜਾ ਨਜ਼ਰ ਆਉਂਦਾ, ਕਹਿੰਦਾ ਉਹਨੂੰ ਆਪਣੇ ਵਰਗਾ ਹੀ ਸਮਝ ਲਾ। ਜਦੋਂ ਤੂੰ ਉਹਨੂੰ ਆਪਣੇ ਵਰਗਾ ਸਮਝੇਗਾ ਫਿਰ ਤੂੰ ਆਪਣੇ ਵਾਂਗ ਹੀ ਉਹਦੇ ਲਈ ਸੋਚੇਗਾ ਕਿ ਜੇ ਮੇਰੇ ਕੋਲੋਂ ਹੋ ਸਕਦਾ ਇਹਦੇ ਕੋਲੋਂ ਵੀ ਹੋ ਸਕਦਾ ਆ, ਜੇ ਮੇਰੀਆਂ ਗਲਤੀਆਂ ਮਾਫ ਹੋ ਸਕਦੀਆਂ ਫਿਰ ਇਹਦੀਆਂ ਵੀ ਹੋ ਸਕਦੀਆਂ ਆ, ਜੇ ਪਰਮੇਸ਼ਵਰ ਮੇਰੇ ਪਾਪ ਮਾਫ ਕਰ ਸਕਦੇ ਆ ਫਿਰ ਇਹਦੇ ਵੀ ਪਾਪ ਮਾਫ ਹੋ ਸਕਦੇ ਆ, ਜੇ ਮੇਰੇ ਪਾਪ ਮੇਰੀ ਨਜ਼ਰ ਚ ਛੋਟੇ ਆ ਫਿਰ ਇਹਦੇ ਵੀ ਪਾਪ ਛੋਟੇ ਹੀ ਆ।
ਤੇ ਜੇ ਮੇਰੀ ਹਰੇਕ ਗਲਤੀ ਮੇਰੀ ਨਜ਼ਰ 'ਚ ਬਹੁਤ ਵੱਡੀ ਆ, ਫਿਰ ਇਹਦੀਆਂ ਗਲਤੀਆਂ ਵੀ ਵੱਡੀਆਂ ਨਜ਼ਰ ਆਉਣ ਤੇ ਕੋਈ ਏਡੀ ਵੱਡੀ ਗੱਲ ਨਹੀਂ ਆ। ਸਿਆਣੇ ਕਹਿੰਦੇ ਹੁੰਦੇ ਸਾਨੂੰ ਆਪਣੀ ਅਕਲ ਤੇ ਦੂਜੇ ਦਾ ਪੈਸਾ ਹਮੇਸ਼ਾ ਹੀ ਬਹੁਤਾ ਲੱਗਦਾ ਆ, ਬਹੁਤ ਜ਼ਿਆਦਾ ਲੱਗਦਾ ਆ। ਕਦੀ ਕੋਈ ਮਨੁੱਖ ਨਹੀਂ ਕਹਿੰਦਾ ਮੇਰੇ ਕੋਲੇ ਅਕਲ ਹੈ ਨਹੀਂ, ਹਰ ਬੰਦਾ ਕਹਿੰਦਾ ਮੈਨੂੰ ਅਕਲ ਬਹੁਤ ਆ। ਤੇ ਕਦੀ ਕੋਈ ਇਹ ਨਹੀਂ ਕਹਿੰਦਾ ਵੀ ਮੇਰਾ ਗੁਆਂਢੀ ਗਰੀਬ ਆ, ਉਹ ਕਹਿੰਦਾ ਇਹ ਗਰੀਬ ਹੋਣ ਦਾ ਨਾਟਕ ਕਰਦਾ ਪਰ ਇਹ ਅਮੀਰ ਬਹੁਤ ਆ, ਇਹ ਤਕੜਾ ਆ, ਇਹਦੇ ਕੋਲ ਸਾਰੀਆਂ ਚੀਜ਼ਾਂ ਹੈਗੀਆਂ ਪਰ ਇਹ ਸ਼ੋਅ ਆਫ ਨਹੀਂ ਕਰਦਾ। ਸਾਨੂੰ ਇੱਦਾਂ ਹੀ ਜਾਪਦਾ ਹੁੰਦਾ ਮੈਂ ਬਹੁਤ ਸਿਆਣਾ ਆ ਤੇ ਦੂਜਾ ਜਿਹੜਾ ਆ ਉਹ ਤਾਂ ਨਹੀਂ ਬਹੁਤ ਆ, ਪਰ ਇੱਦਾਂ ਲੱਗਦਾ ਹੁੰਦਾ ਜਿੱਦਾਂ ਸਿਆਣਾ ਮੈਂ ਜ਼ਿਆਦਾ ਆ ਤੇ ਜਿਹੜਾ ਦੂਜਾ ਆ ਉਹ ਜ਼ਿਆਦਾ ਮੂਰਖ ਆ, ਗਰੀਬ ਮੈਂ ਜ਼ਿਆਦਾ ਆ ਤੇ ਜਿਹੜਾ ਦੂਜਾ ਆ ਉਹ ਤਾਂ ਨਹੀਂ ਜ਼ਿਆਦਾ ਆ। ਪਰ ਵਚਨ ਸਾਨੂੰ ਇੱਦਾਂ ਹੀ ਕਹਿੰਦਾ ਆ ਸਾਰਿਆਂ ਨੇ ਪਾਪ ਕੀਤਾ ਆ, ਸਾਰੇ ਇਸੇ ਕਰਕੇ ਉਹਦੀ ਕਿਰਪਾ ਤੋਂ ਵਾਂਝੇ ਰਹਿ ਗਏ, ਪਰ ਪਰਮੇਸ਼ਵਰ ਨੇ ਪ੍ਰੇਮ ਕੀਤਾ, ਕਿਰਪਾ ਕੀਤੀ ਤੇ ਉਹਨੇ ਆਪਣੀ ਕਿਰਪਾ ਦੇ ਨਾਲ ਆਪਣੀ ਧਾਰਮਿਕਤਾ ਦੇ ਨਾਲ ਸਾਨੂੰ ਧਰਮੀ ਠਹਿਰਾ ਲਿਆ ਤੇ ਸਾਨੂੰ ਨਾਸ਼ ਹੋਣ ਤੋਂ ਬਚਾ ਲਿਆ। ਇਸ ਲਈ ਅੱਜ ਮੈਂ ਪਰਮੇਸ਼ਵਰ ਦੀ ਦਾਸੀ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਗੁਆਂਢੀ ਨੂੰ ਆਪਣੇ ਜਿਹਾ ਪਿਆਰ ਕਰੋ, ਦੂਜਿਆਂ ਵਿੱਚ ਗਲਤੀਆਂ ਲੱਭਣੀਆਂ ਬੰਦ ਕਰਕੇ ਆਪਣੀਆਂ ਗਲਤੀਆਂ ਨੂੰ ਸਮਝਣ ਦੀ ਕੋਸ਼ਿਸ਼ ਕਰੋ, ਆਪਣੀਆਂ ਗਲਤੀਆਂ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਆਪਣੀਆਂ ਗਲਤੀਆਂ ਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰੋਗੇ ਤਦ ਜਾ ਕੇ ਤੁਹਾਨੂੰ ਸਮਝ ਆਊਗੀ ਕਿ ਇੱਕ ਗਲਤੀ ਨੂੰ ਸੁਧਾਰਨ ਦੇ ਲਈ ਕੀ ਕਰਨਾ ਪੈਂਦਾ ਆ, ਔਰ ਜਿਹੜੇ ਬੰਦੇ ਨੇ ਗਲਤੀ ਕੀਤੀ ਉਹਨੂੰ ਵੀ ਸੁਧਰਨ ਦੇ ਲਈ ਉਹ ਕੰਮ ਕਰਨਾ ਪੈਣਾ ਜੋ ਸਾਨੂੰ ਕਰਨ ਦੀ ਜ਼ਰੂਰਤ ਆ ਜਾਂ ਜੋ ਅਸੀਂ ਕਰ ਰਹੇ ਹਾਂ। ਇੱਦਾਂ ਕਰਨ ਦੇ ਨਾਲ ਸਾਡੀ ਸ਼ਾਂਤੀ ਵਧੂਗੀ, ਸਾਡਾ ਸੁੱਖ ਵਧੂਗਾ ਤੇ ਪਰਮੇਸ਼ਵਰ ਦੀ ਨਜ਼ਰ ਵਿੱਚ ਸਾਡੇ ਲਈ ਪ੍ਰੇਮ ਵੀ ਵੱਧ ਜਾਊਗਾ। ਹਾਲੇਲੂਇਆ। ਸੋ ਪਰਮੇਸ਼ਵਰ ਤੁਹਾਨੂੰ ਬਹੁਤ ਬਰਕਤ ਦੇਣ, ਮੈਂ ਯਕੀਨ ਕਰਦੀ ਹਾਂ ਤੁਸੀਂ ਇਸ ਵਚਨ ਦੇ ਰਾਹੀਂ ਬਹੁਤ ਬਲੈਸ ਹੋ ਜਾਣਾ ਆ ਤੇ ਤੁਹਾਡਾ ਜੀਵਨ ਵੀ ਸੌਖਾ ਹੋ ਜਾਣਾ ਆ। ਹਾਲੇਲੂਇਆ। ਸੋ ਆਓ ਹੁਣ ਆਪਾਂ ਪ੍ਰਾਰਥਨਾ ਕਰਾਂਗੇ ਤਾਂ ਜੋ ਅੱਜ ਦਾ ਦਿਨ ਮੁਬਾਰਕ ਹੋਏ। ਆਓ ਪ੍ਰਾਰਥਨਾ ਦੀ ਅਵਸਥਾ ਦੇ ਵਿੱਚ ਚੱਲਾਂਗੇ। ਸਰਵ ਸ਼ਕਤੀਮਾਨ ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ, ਪ੍ਰਭੂ ਤੁਹਾਡੀ ਮਹਿਮਾ ਤੇ ਵਡਿਆਈ ਕਰਦੇ। ਮੇਰੇ ਪਿਤਾ ਪਰਮੇਸ਼ਵਰ ਜੀ, ਅਸੀਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ, ਤੁਸੀਂ ਅੱਜ ਇੱਕ ਨਵਾਂ ਦਿਨ ਸਾਡੇ ਜੀਵਨ ਦੇ ਵਿੱਚ ਬਖਸ਼ਿਆ। ਮੇਰੇ ਪ੍ਰਭੂ ਤੁਸੀਂ ਮਿਹਰਬਾਨ ਪਰਮੇਸ਼ਵਰ ਹਾਂ, ਸੱਚਮੁੱਚ ਆਪਣੇ ਤਾਲੀਬਾਂ ਦੇ ਫਲਦਾਤਾ ਪਰਮੇਸ਼ਵਰ ਹਾਂ। ਪ੍ਰਭੂ ਤੁਸੀਂ ਸਾਨੂੰ ਰੋਜ਼ ਖਾਣ ਦੇ ਲਈ ਭੋਜਨ ਦਿੰਦੇ, ਅਸੀਂ ਧੰਨਵਾਦ ਕਰਦੇ। ਪਹਿਨਣ ਦੇ ਲਈ ਵਸਤਰ ਦਿੱਤੇ, ਅਸੀਂ ਧੰਨਵਾਦ ਕਰਦੇ। ਮੇਰੇ ਪ੍ਰਭੂ ਰਹਿਣ ਦੇ ਲਈ ਘਰ ਦਿੱਤਾ, ਧੰਨਵਾਦ ਕਰਦੇ। ਹਰ ਰੋਜ਼ ਪ੍ਰਭੂ ਤੁਸੀਂ ਸਾਡੀਆਂ ਗਲਤੀਆਂ ਨੂੰ ਬਖਸ਼ ਦਿੰਦੇ ਹਾਂ, ਅਸੀਂ ਸ਼ੁਕਰਗੁਜ਼ਾਰ ਹਾਂ ਮੇਰੇ ਪ੍ਰਭੂ ਜੀ। ਪ੍ਰਭੂ ਅਸੀਂ ਪ੍ਰਾਰਥਨਾ ਕਰਦੇ ਮੇਰੇ ਪ੍ਰਭੂ, ਸਾਡਾ ਇਹ ਸੁਭਾਅ ਜਿਹੜਾ ਦੂਜਿਆਂ ਦੇ ਵਿੱਚ ਗਲਤੀਆਂ ਲੱਭਦਾ ਰਹਿੰਦਾ ਆ, ਪ੍ਰਭੂ ਇਹ ਸੁਭਾਅ ਬਦਲ ਜਾਏ। ਜਿੱਦਾਂ ਤੁਸੀਂ ਮੇਰੇ ਪ੍ਰਭੂ ਨਰਮਾਈ ਦੇ ਨਾਲ ਸਾਡੇ ਗੁਨਾਹਾਂ ਨੂੰ ਬਖਸ਼ ਦਿੱਤਾ ਤੇ ਸਾਡਾ ਸੁਧਾਰ ਕਰਦੇ ਆ, ਇੱਦਾਂ ਹੀ ਮੇਰੇ ਪ੍ਰਭੂ ਅਸੀਂ ਵੀ ਆਪਣੇ ਗੁਨਾਹਗਾਰਾਂ ਨੂੰ ਮਾਫ ਕਰਨ ਵਾਲੇ ਹੋ ਜਾਈਏ। ਇੱਦਾਂ ਹੀ ਅਸੀਂ ਮੇਰੇ ਪ੍ਰਭੂ ਦੂਜਿਆਂ ਨੂੰ ਸਮਝਣ ਦੇ ਲਈ ਸਮਰਥੀ ਹੋ ਜਾਈਏ। ਮੇਰੇ ਪ੍ਰਭੂ ਸਾਡੇ ਸਾਨੂੰ ਵੀ ਸਮਝ ਬਖਸ਼ੋ ਕਿ ਅਸੀਂ ਦੂਜਿਆਂ ਨੂੰ ਸਮਝ ਸਕੀਏ। ਮੇਰੇ ਪ੍ਰਭੂ ਸਾਨੂੰ ਸਮਝ ਬਖਸ਼ੋ ਕਿ ਅਸੀਂ ਆਪਣੀਆਂ ਗਲਤੀਆਂ ਦੇਖ ਸਕੀਏ ਤੇ ਉਹਨਾਂ ਦਾ ਸੁਧਾਰ ਕਰ ਸਕੀਏ ਮੇਰੇ ਪ੍ਰਭੂ। ਔਰ ਮੇਰੇ ਪ੍ਰਭੂ ਸਾਨੂੰ ਬਲ, ਜ਼ੋਰ ਤੇ ਹਿੰਮਤ ਦਿਓ ਮੇਰੇ ਪ੍ਰਭੂ, ਕਿ ਅਸੀਂ ਬਹੁਤ ਹੀ ਹੰਬਲ ਤਰੀਕੇ ਦੇ ਨਾਲ, ਹੰਬਲ ਰਸਤੇ ਨਾਲ ਮੇਰੇ ਪਿਤਾ ਪਰਮੇਸ਼ਵਰ ਅਸੀਂ ਸਿਚੁਏਸ਼ਨਸ ਨੂੰ ਤੇ ਦੂਜਿਆਂ ਨੂੰ ਡੀਲ ਕਰੀਏ ਮੇਰੇ ਪ੍ਰਭੂ ਜੀ। ਪ੍ਰਭੂ ਸਾਨੂੰ ਪਾਕ ਰੂਹ ਦੀ ਮਦਦ ਦੀ ਜ਼ਰੂਰਤ ਆ, ਪ੍ਰਭੂ ਸਾਨੂੰ ਗਿਆਨ ਤੇ ਸਮਝ ਦੀ ਜ਼ਰੂਰਤ ਆ। ਤੁਸੀਂ ਆਪਣੀ ਕਿਰਪਾ ਦੇ ਨਾਲ ਸਾਨੂੰ ਗਿਆਨ, ਸਮਝ, ਪ੍ਰਕਾਸ਼ ਬਖਸ਼ੋ ਮੇਰੇ ਪਿਤਾ ਪਰਮੇਸ਼ਵਰ ਜੀ, ਤੇ ਸਾਡਾ ਸੁਧਾਰ ਕਰੋ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ ਅਸੀਂ ਦੂਜਿਆਂ ਦੇ ਨੁਕਸ ਦੇਖਣ ਵਾਲੇ ਨਾ ਹੋਈਏ, ਦੂਜਿਆਂ ਦੇ ਦੋਸ਼ ਲਾਉਣ ਵਾਲੇ ਨਾ ਹੋਈਏ, ਪਰ ਮੇਰੇ ਪ੍ਰਭੂ ਅਸੀਂ ਆਪਣੇ ਜੀਵਨ ਦੇ ਵਿੱਚ ਸੁਧਾਰ ਲੈ ਕੇ ਆਉਣ ਵਾਲੇ ਹੋਈਏ ਤੇ ਦੂਜਿਆਂ ਦੇ ਲਈ ਇੱਕ ਚੰਗਾ ਨਮੂਨਾ ਬਣੀਏ। ਪ੍ਰਭੂ ਸਾਡੇ ਉੱਤੇ ਕਿਰਪਾ ਕਰੋ, ਸਾਡੇ ਧੀਆਂ ਪੁੱਤਰਾਂ ਉੱਤੇ ਕਿਰਪਾ ਕਰੋ। ਪ੍ਰਭੂ ਅੱਜ ਮੈਂ ਤੁਹਾਡੀ ਦਾਸੀ ਪ੍ਰਾਰਥਨਾ ਕਰਦੀ ਹਾਂ, ਜਿੰਨੇ ਵੀ ਬਿਮਾਰੀ ਦੀ ਅਵਸਥਾ ਵਿੱਚ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਮੇਰੇ ਪਿਤਾ ਪਰਮੇਸ਼ਵਰ ਤੁਸੀਂ ਉਹਨਾਂ ਨੂੰ ਬਿਮਾਰੀ ਤੋਂ ਚੰਗਿਆ ਕਰੋ, ਸ਼ਿਫਾ ਦਿਓ ਮੇਰੇ ਪ੍ਰਭੂ। ਹਰ ਰੋਗੀ ਆਪਣੇ ਰੋਗ ਤੋਂ ਮੁਕਤ ਹੋਏ, ਔਰ ਪ੍ਰਭੂ ਇੱਕ ਵੱਡੀ ਟੈਸਟੀਮਨੀ ਦੇ ਨਾਲ ਖੜਿਆ ਹੋ ਜਾਏ। ਜਿਹੜੇ ਵਾਇਰਸ ਦੇ ਨਾਲ ਇਨਫੈਕਟਡ ਆ ਪ੍ਰਭੂ, ਉਹਨਾਂ ਨੂੰ ਪਾਕ ਲਹੂ ਜਿਹੜਾ ਪ੍ਰਭੂ ਯਸੂ ਮਸੀਹ ਜੀ ਦਾ ਆ, ਉਹਨਾਂ ਨੂੰ ਹਰੇਕ ਵਾਇਰਸ ਤੋਂ ਡਿਸਇਨਫੈਕਟ ਕਰੇ, ਹਰੇਕ ਵਾਇਰਸ ਉਹਨਾਂ ਨੂੰ ਛੱਡ ਕੇ ਚਲਿਆ ਜਾਏ, ਹਰੇਕ ਇਨਫੈਕਸ਼ਨ ਉਹਨਾਂ ਤੋਂ ਜਾਏ ਪ੍ਰਭੂ ਯਸੂ ਮਸੀਹ ਜੀ ਦੇ ਨਾਮ 'ਚ। ਸਿਰ ਤੋਂ ਲੈ ਕੇ ਪੈਰਾਂ ਤੱਕ ਜੋ ਵੀ ਬਿਮਾਰੀ ਉਹਨਾਂ ਦੇ ਜਿਸਮ ਦੇ ਅੰਦਰ ਆ, ਮੈਂ ਹਰ ਬਿਮਾਰੀ ਦੇ ਲਈ ਪਰਮੇਸ਼ਵਰ ਜੀ ਦੇ ਅੱਗੇ ਪ੍ਰਾਰਥਨਾ ਕਰਦੀ ਹਾਂ ਕਿ ਪ੍ਰਭੂ ਆਪਣੇ ਜਲਾਲੀ ਹੱਥ ਦੇ ਨਾਲ ਔਰ ਪਾਕ ਰੂਹ ਦੇ ਵਸੀਲੇ ਦੇ ਨਾਲ ਤੁਹਾਨੂੰ ਛੂਹ ਲੈਣ,
और तुसी हर बीमारी तो चंगे हो जो प्रभु यीशु मसीह जी दे नाम च हर बीमारी तुहानू छड के चले आ जाए, हर दुष्ट आत्मा तुहानू छड के चले आ जाए, विचार तुहानू छड के जाए, नशे का गंदा स्पिरिट तुहानू ते तुहाडी फैमिली नू छड के जाए, अनाज्ञाकारी तुहाडे परिवारां चों जाए, गुस्सा नाराजगी तुहाडे जीवन दे विचों खत्म हो जाए, गैर जिम्मेवारी वाला सुभा आ जांदा रहे, जिम्मेवारी वाला सुभा आए, आज्ञाकारी तुहाडे जीवन च आए, वफादारी आए, समझदारी आए, पवित्रता ही आए, तुहाडा जीवन प्रार्थना दे विच वधे, वचन दे विच वधे और परमेश्वर दे प्रेम विच वधे, तुहाडा रिश्ता परमेश्वर दे नाल होर मजबूत हो जाए, प्रभु दी बरकत तुहाडे कारोबारां दे उत्ते आए, माल डंगर दे उत्ते आए, खेतां दे उत्ते आए, तुहाडे जीवन दे उत्ते आए, जॉब दे उत्ते आए, तुहाडे धीआं पुत्तरां दे उत्ते आए, तुहाडे भोजन ते पाणी दे उत्ते आए। आओ प्रभु ब्लैस करो, साडा अज दा दिन मुबारक होए, प्रभु तुहाडी मर्जी साडे जीवन विच पूरी होए। ये सारी प्रार्थना सेनावां दे यहोवा परमेश्वर जी दे कोलों प्रभु यीशु मसीह जी दे नाम च सब मिलके मंगदे हां, आमीन आमीन आमीन। गॉड ब्लैस यू, प्रभु तुहानूं बहुत बरकत देण, मैं यकीन करदी हां अज दा दिन मुबारक आ और सचमुच तुसी परमेश्वर की कृपा नूं अपने जीवन दे विच देखोगे और अज तुसी जरूर एक चंगी खबर अपने जीवन दे विच सुनोगे और सचमुच तुसी अज दे वचन दे अनुसार अपने सुभा नूं बदलण दे विच परमेश्वर की कृपा दे नाल कामयाब होवोगे। गॉड ब्लैस यू, प्रभु तुहानूं बरकत दे। जय मसीह दी।